ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਐਂਡ ਵੈਲਕਮ ਬੈਕ ਟੂ ਮਾਈ ਚੈਨਲ ਆਲਸ ਵਿਦ ਅਮਸਰ। ਐਜ਼ ਪ੍ਰੋਮਿਸਡ ਅੱਜ ਦੀ ਵੀਡੀਓ ਦੇ ਵਿੱਚ ਮੈਂ ਸੈਪਟੈਂਬਰ ਟੂ ਦਸੰਬਰ 2022 ਲਿਸਟ ਦੇ ਸੈਕੰਡ ਕਿਊ ਕਾਰਡ ਦਾ 9 ਬੈਂਡ ਸਕੋਰ ਆਨਸਰ ਲੈ ਕੇ ਆਇਆ, ਜਿਹੜਾ ਕਿ ਡਿਸਕੋਰਸ ਮਾਰਕਰਸ, ਵੋਕੈਬਲਰੀ ਐਂਡ ਈਡੀਅਮਸ ਦੇ ਨਾਲ ਭਰਪੂਰ ਹੈ। ਸੋ ਆਓ ਇਸ ਪਲੇਲਿਸਟ ਦੀ ਸੈਕੰਡ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸੋ ਅੱਜ ਦਾ ਆਪਣਾ ਕਿਊ ਕਾਰਡ ਹੈ ਸੈਪਟੈਂਬਰ ਟੂ ਦਸੰਬਰ 2022 ਲਿਸਟ ਦਾ ਸੈਕੰਡ ਕਿਊ ਕਾਰਡ, ਜਿਹੜਾ ਕਿ ਹੈ ਡਿਸਕ੍ਰਾਈਬ ਅ ਡਿਫਿਕਲਟ ਥਿੰਗ ਯੂ ਡਿਡ ਐਂਡ ਸਕਸੀਡਡ। ਕੋਈ ਮੁਸ਼ਕਿਲ ਚੀਜ਼ ਜਿਹੜੀ ਤੁਸੀਂ ਕੀਤੀ ਹੋਵੇ ਅਤੇ ਤੁਸੀਂ ਉਸ ਦੇ ਵਿੱਚ ਸਫਲ ਵੀ ਹੋਏ ਹੋਵੋ, ਅਤੇ ਉਹਦੀ ਆਪਣੀ ਹੈਲਪ ਦੇ ਲਈ ਉਹਨਾਂ ਨੇ ਆਪਾਂ ਨੂੰ ਥੱਲੇ 4 ਪ੍ਰੋਮਪਟਸ ਦਿੱਤੇ ਹੋਏ ਆ। ਦੀਜ਼ ਆਰ ਦੀ ਪ੍ਰੋਮਪਟਸ, ਸਪੀਕਿੰਗ ਪ੍ਰੋਮਪਟਸ। ਸੋ ਦ ਫਸਟ ਕੁਐਸਚਨ ਇਜ਼ ਵਾਟ ਇਟ ਵਾਜ਼। ਉਹ ਡਿਫੀਕਲਟ ਚੀਜ਼ ਕਿਹੜੀ ਸੀ? ਹਾਊ ਡਿਡ ਯੂ ਕੰਪਲੀਟ ਇਟ? ਤੁਸੀਂ ਉਹਨੂੰ ਕੰਪਲੀਟ ਕਿਵੇਂ ਕੀਤਾ? ਵਾਈ ਇਟ ਵਾਜ਼ ਡਿਫੀਕਲਟ, ਉਹ ਡਿਫੀਕਲਟ ਕਿਉਂ ਲੱਗੀ ਤੁਹਾਨੂੰ ਜਾਂ ਕਿਉਂ ਸੀ? ਐਂਡ ਐਕਸਪਲੇਨ ਹਾਊ ਯੂ ਫੈਲਟ ਅਬਾਊਟ ਡੂਇੰਗ ਇਟ, ਅਤੇ ਉਸ ਚੀਜ਼ ਨੂੰ ਕਰਨ ਤੋਂ ਬਾਅਦ ਤੁਹਾਨੂੰ ਕਿੱਦਾਂ ਦਾ ਲੱਗਿਆ। ਸੋ ਵਨ ਥਿੰਗ ਹੈ ਨਾ, ਕਿਊ ਕਾਰਡ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਆਪਣੇ ਸਟੂਡੈਂਟਸ ਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਜਿਹੜੇ ਪ੍ਰੋਮਪਟਸ ਹੈ ਇਹਨਾਂ ਨੂੰ ਆਪਾਂ ਆਪਦੇ ਬੈਨੀਫਿਟ ਦੇ ਲਈ ਤੋੜ ਮਰੋੜ ਜਾਂ ਅੱਗੇ ਪਿੱਛੇ ਕਰ ਸਕਦੇ ਹਾਂ। ਸੋ ਵੀ ਡੂ ਨਾਟ ਹੈਵ ਟੂ ਫੋਲੋ ਥੀਸ ਕੁਐਸਚਨਸ ਇਨ ਦੀ ਗਿਵਨ ਆਰਡਰ। ਜਿਹੜੇ ਆਰਡਰ ਦੇ ਵਿੱਚ ਦਿੱਤੇ ਆ ਉਵੇਂ ਹੀ ਆਪਾਂ ਇਹਨਾਂ ਨੂੰ ਫੋਲੋ ਨਹੀਂ ਕਰਨਾ। ਸੋ ਜੇਕਰ ਜ਼ਰੂਰਤ ਪੈਂਦੀ ਹੈ ਵੀ ਸੈਕਿੰਡ ਕੁਐਸਚਨ ਆਪਣੀ ਸਟੋਰੀ ਦੇ ਵਿੱਚ ਪਹਿਲਾਂ ਪੌਪਅਪ ਹੁੰਦਾ, ਇਹਦਾ ਆਨਸਰ ਆਪਣੀ ਸਟੋਰੀ ਦੇ ਵਿੱਚ ਪਹਿਲਾਂ ਆ ਜਾਂਦਾ, ਸੋ ਉਹ ਵੀ ਠੀਕ ਹੈ। ਸੋ ਦ ਫਸਟ ਕੁਐਸਚਨ ਇਜ਼ what it was। ਉਹ ਕਿਹੜੀ ਚੀਜ਼ ਸੀ, ਉਹ ਡਿਫੀਕਲਟ ਚੀਜ਼ ਕਿਹੜੀ ਸੀ? ਸੋ ਇਹਦੇ ਵਿੱਚ ਆਪਾਂ ਇੱਕ ਛੋਟੀ ਜਿਹੀ ਇੰਟਰੋਡਕਸ਼ਨ ਤੋਂ ਆਪਦਾ ਟੌਪਿਕ ਸ਼ੁਰੂ ਕਰਕੇ ਤੇ ਫਿਰ ਆਪਾਂ ਉਸ ਚੀਜ਼ ਤੇ ਪਹੁੰਚਾਂਗੇ। ਸੋ ਲੈਟਸ ਸਟਾਰਟ। ਚੈਲੰਜਸ ਹੈਵ ਆਲਵੇਜ਼ ਬੀਨ ਅ ਡਰਾਈਵਿੰਗ ਫੋਰਸ ਇਨ ਮਾਈ ਲਾਈਫ ਐਂਡ ਆਈ ਫੀਲ ਐਜ਼ ਇਫ ਲਾਈਫ ਇਜ਼ ਸੋਰਟ ਆਫ ਇਨਕੰਪਲੀਟ ਵਿਦਾਊਟ ਥੀਸ। ਇਹਦੇ 'ਚ ਹੁਣ ਮੈਂ ਗੱਲ ਕੀਤੀ ਹੈ ਕਿ ਚੈਲੰਜਸ ਹੈ ਜਿਹੜੇ ਮੇਰੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਇੱਕ ਇਹਨਾਂ ਨੇ ਡਰਾਈਵਿੰਗ ਫੋਰਸ ਦਾ ਕੰਮ ਕੀਤਾ। ਦੈਟ ਮੀਨਸ ਹਮੇਸ਼ਾ ਇੱਕ ਪੁਸ਼, ਇੱਕ ਇੰਸਪੀਰੇਸ਼ਨ ਦਾ ਕੰਮ ਕੀਤਾ, ਅਤੇ ਮੈਨੂੰ ਲੱਗਦਾ ਕਿ ਜਿਹੜੀ ਜ਼ਿੰਦਗੀ ਹੈ ਉਹ ਇਹਨਾਂ ਚੈਲੰਜਸ ਤੋਂ ਬਿਨਾਂ ਇਨਕੰਪਲੀਟ ਹੈ। ਐਜ਼ ਸੈਡ ਕਾਮਨਲੀ, ਜਿਵੇਂ ਕਿ ਆਮ ਹੀ ਕਿਹਾ ਜਾਂਦਾ, ਪ੍ਰੈਕਟਿਸ ਮੇਕਸ ਅ ਪਰਸਨ ਪਰਫੈਕਟ, ਕਿ ਪ੍ਰੈਕਟਿਸ ਹੈ ਜਿਹੜੀ ਉਹ ਕਿਸੇ ਵੀ ਪਰਸਨ ਨੂੰ ਪਰਫੈਕਟ ਬਣਾ ਦਿੰਦੀ ਹੈ। ਦੈਟ ਮੀਨਸ ਵੈਨ ਵੀ ਡੂ ਦ ਸੇਮ ਥਿੰਗ again and again we try to find better ways to do it, so that is why this is an idiom guys। एक phrase है idiom है ਜਿਹੜਾ ਕਿ ਆਪਾਂ use ਕਰ ਸਕਦੇ ਹਾਂ। ਇਸ idiomatic language ਜਿਹੜੀ ਆਪਾਂ ਕਿਊ ਕਾਰਡ ਦੇ ਵਿੱਚ use ਕਰਨੀ ਹੁੰਦੀ ਹੈ for boosting our band scores, ਇਹ ਉਸ ਚੀਜ਼ ਦਾ ਕੰਮ ਕਰੂਗੀ। this one right here, practice makes a person perfect। so as said commonly, these are the discourse markers, sentences ਨੂੰ connect ਕਰਨ ਦੇ ਲਈ। as said commonly, practice makes a person perfect and I applied the same to myself। What happened was, 2 years back there was a Punjabi calligraphy competition held at our school। calligraphy ਦਾ ਮਤਲਬ ਹੁੰਦਾ ਹੈ decorative handwriting। ਸੋ ਇਹਦੇ 'ਚ ਹੁਣ ਆਪਾਂ ਗੱਲ ਕੀ ਕੀਤੀ ਹੈ, ਉਹ ਡਿਫੀਕਲਟ ਟਾਸਕ ਕਿਹੜਾ ਹੈ ਇੱਥੋਂ ਆਪਾਂ ਦੱਸਣਾ ਸ਼ੁਰੂ ਕੀਤਾ ਹੈ ਕਿ 2 ਸਾਲ ਪਹਿਲਾਂ ਇੱਕ ਪੰਜਾਬੀ ਦਾ ਕੈਲੀਗ੍ਰਾਫੀ ਕੰਪੀਟੀਸ਼ਨ, ਕਿ ਬਹੁਤ ਸੋਹਣੇ ਤਰੀਕੇ ਨਾਲ ਆਪਾਂ ਪੰਜਾਬੀ ਲਿਖਣੀ ਆ, ਉਹਦਾ ਕੰਪੀਟੀਸ਼ਨ ਹੋਇਆ ਮੇਰੇ ਸਕੂਲ ਦੇ ਵਿੱਚ। It was a district level competition in which several students from almost all the schools of my district participated। एक district level ਦਾ competition ਸੀ ਜਿਹਦੇ ਵਿੱਚ ਕਈ students ਜਿਹੜੇ ਕਿ ਅਲੱਗ-ਅਲੱਗ schools ਤੋਂ ਆ ਰਹੇ ਸੀ ਮੇਰੇ district ਦੇ ਵਿੱਚ, ਉਹਨਾਂ ਸਾਰਿਆਂ ਨੇ participate ਕੀਤਾ। As I was a bit good at my hands, a bit good at my hands ਇਹਦਾ ਮਤਲਬ ਹੋਣਾ ਕਿਸੇ ਚੀਜ਼ ਦੇ ਵਿੱਚ skillful ਹੋਣਾ। This thing right here, the words are mentioned in red, a bit good at my hands, that means to be skillful। As I was a bit good at my hands, therefore my teachers decided to let me and my friend represent our school in that competition। ਮੇਰੇ ਟੀਚਰਸ ਨੂੰ ਪਤਾ ਸੀ ਕਿ ਮੇਰੀ ਹੈਂਡਰਾਈਟਿੰਗ ਚੰਗੀ ਹੈ, ਜਿਹਦੇ ਕਰਕੇ ਉਹਨਾਂ ਨੇ ਮੈਨੂੰ ਤੇ ਇੱਕ ਮੇਰੇ ਹੋਰ ਮਿੱਤਰ ਨੂੰ ਸਾਨੂੰ ਇਨਕਰੇਜ ਕੀਤਾ ਕਿ ਤੁਸੀਂ ਸਕੂਲ ਨੂੰ ਰੈਪਰੈਜ਼ੈਂਟ ਕਰੋ ਇਸ ਕੰਪੀਟੀਸ਼ਨ ਦੇ ਵਿੱਚ। ਨਾਓ ਦ ਨੈਕਸਟ ਕੁਐਸਚਨ। ਇੱਥੇ ਫਿਰ ਆਪਾਂ ਉਹਦੇ 'ਚ ਗੱਲ ਕਰਾਂਗੇ ਵੀ ਹਾਂ ਉਹ ਫਿਰ ਬਾਅਦ ਵਿੱਚ ਸਾਨੂੰ ਉਹ ਚੀਜ਼ ਹੈ ਜਿਹੜੀ ਡਿਫੀਕਲਟ ਕਿਉਂ ਲੱਗੀ। So once the competition started, we started practicing for it। Initially I thought that it would be quite easier and I was really excited। Initially ਸ਼ੁਰੂ ਦੇ ਵਿੱਚ ਤਾਂ ਮੈਨੂੰ ਲੱਗਿਆ ਕਿ ਬਹੁਤ ਈਜ਼ੀ ਹੋਊਗਾ, ਲਿਖਣਾ ਮੈਨੂੰ ਸੋਹਣਾ ਆਉਂਦਾ ਹੀ ਹੈ ਅਤੇ ਕੋਈ ਐਡੀ ਚੱਕਰ ਵਾਲੀ ਗੱਲ ਨਹੀਂ ਹੋਣੀ, ਅਤੇ ਉਸ ਚੀਜ਼ ਦੇ ਲਈ ਮੈਂ ਬਹੁਤ ਜ਼ਿਆਦਾ ਐਕਸਾਈਟਡ ਸੀ। ਬਟ later I found out that the actual part was much demanding ਮਤਲਬ tiring, difficult। ਸੋ ਬਾਅਦ 'ਚੋਂ ਪਤਾ ਲੱਗਿਆ ਕਿ ਜਿਹੜਾ ਐਕਚੁਅਲ ਪਾਰਟ ਹੈ ਉਹ ਬੜਾ ਜ਼ਿਆਦਾ ਡਿਮਾਂਡਿੰਗ ਸੀ, ਬੜਾ ਜ਼ਿਆਦਾ ਡਿਫਿਕਲਟ ਸੀ, ਸਟ੍ਰੈਨੂਅਸ ਸੀ, ਓਨਰਸ ਸੀ, ਆਰਡੂਅਸ ਸੀ। ਸੋ ਵਾਈਲ ਪ੍ਰੈਕਟਿਸਿੰਗ ਕੈਲੀਗ੍ਰਾਫੀ, ਜਦੋਂ ਅਸੀਂ ਉਸ ਚੀਜ਼ ਦੀ ਪ੍ਰੈਕਟਿਸ ਕਰ ਰਹੇ ਸੀ, ਦੇਅਰ ਕੇਮ ਅ ਟਾਈਮ, ਇੱਕ ਇਹੋ ਜਿਹਾ ਟਾਈਮ ਆਇਆ ਵੈਨ ਆਈ ਆਲਮੋਸਟ ਰਿਗਰੈਟਡ ਫॉर ਟੇਕਿੰਗ ਪਾਰਟ ਇਨ ਇਟ, ਜਦੋਂ ਕਿ ਮੈਂ ਮਤਲਬ ਬੜਾ
बुरा मनाया इस चीज़ का कि यार मैं क्यों इस चीज़ नाल पंगा ले लिया, मैं काहदे वास्ते कंपीटीशन दे विच पार्ट लिया। द अदर रीज़न वाई इट वॉज सो चैलेंजिंग फॉर मी वॉज, एक होर रीज़न जिहदे करके मैनू ये बहुत ज़्यादा चैलेंजिंग लगता सीगा वो ये सी, इट वॉज द सिमिलैरिटी इन वर्ड गैप एंड डायमैंशनस दैट हैड टू बी मेनटेन्ड थ्रू आउट द राइटिंग। ਹੁਣ ਕੈਲੀਗ੍ਰਾਫੀ ਹੈ, ਹੁਣ ਕਿਸੇ ਵੀ ਥਾਂ ਦੇ ਉੱਤੇ ਕੋਈ ਵੀ ਚੀਜ਼ ਜਦੋਂ ਲਿਖੀ ਹੋਈ ਹੈ ਉਹ ਸੋਹਣੀ ਤਾਂ ਹੀ ਲੱਗੂਗੀ ਜੇਕਰ ਉਹਦੇ ਵਰਡਸ ਇੱਕੋ ਜਿਹੇ ਹੋਣਗੇ, ਵਰਡਸ ਦੇ ਵਿਚਲਾ ਜਿਹੜਾ ਗੈਪ ਹੈ ਉਹ ਇੱਕੋ ਜਿਹਾ ਹੋਊਗਾ। ਤੇ ਇਹੀ ਚੀਜ਼ ਮੇਰੇ ਲਈ ਸਭ ਤੋਂ ਜ਼ਿਆਦਾ ਚੈਲੰਜਿੰਗ ਸੀ, ਟੂ ਮੇਨਟੇਨ ਦੀ ਵਰਡ ਗੈਪ ਐਂਡ ਡਾਇਮੈਂਸ਼ਨਸ ਜਿਹੜੀਆਂ ਕਿ ਥਰੂ ਆਊਟ ਰਾਈਟਿੰਗ ਇੱਕੋ ਜਿਹੀਆਂ ਹੋਣੀਆਂ ਚਾਹੀਦੀਆਂ। ਇਸ ਤੋਂ ਅੱਗੇ ਆਪਾਂ ਲਿਖਿਆ ਬਟ ਦੋਜ਼ ਡਾਰਕ ਟਾਈਮਸ ਆਲਸੋ ਹੈਡ ਅ ਸਿਲਵਰ ਲਾਈਨਿੰਗ। ਹੁਣ ਇਸ ਚੀਜ਼ ਦਾ ਕੀ ਮਤਲਬ ਹੈ, ਡਾਰਕ ਟਾਈਮਸ ਮਤਲਬ ਬੁਰਾ ਵਕਤ, ਹੈਡ ਅ ਸਿਲਵਰ ਲਾਈਨਿੰਗ ਇਹ ਵੀ ਇੱਕ ਈਡੀਅਮ ਆ ਜਾਂਦਾ ਜਿਵੇਂ ਈਡੀਅਮ, ਐਕਚੁਅਲ ਈਡੀਅਮ ਕੀ ਹੈ, ਐਵਰੀ ਕਲਾਊਡ ਹੈਜ਼ ਅ ਸਿਲਵਰ ਲਾਈਨਿੰਗ। ਵੀ ਆਪਾਂ ਕਹਿ ਦਈਏ ਕਾਲੀ ਘਟਾ ਛਾਈ ਹੋਈ ਹੈ ਬਟ ਜਦੋਂ ਸੂਰਜ ਦੀਆਂ ਕਿਰਨਾਂ ਉਹਨਾਂ ਦੇ ਪਿੱਛੋਂ ਦੀ ਪੈਂਦੀਆਂ ਤੇ ਉਹਨਾਂ ਦੇ ਆਲੇ ਦੁਆਲੇ ਇੱਕ ਸਿਲਵਰ ਲਾਈਨਿੰਗ ਫਾਰਮ ਹੋ ਜਾਂਦੀ ਹੈ ਜਿਹਦੇ ਕਰਕੇ ਉਹ ਚੀਜ਼ ਬਣੀ ਹੈ ਵੀ ਬੁਰੀ ਚੀਜ਼ ਦੇ ਵਿੱਚ ਵੀ ਕੁਛ ਨਾ ਕੁਛ ਚੰਗਾ ਹੁੰਦਾ। ਸੋ ਦੋਜ਼ ਡਾਰਕ ਟਾਈਮਸ, ਉਹ ਜਿਹੜਾ ਬੁਰਾ ਟਾਈਮ ਸੀ ਜਦੋਂ ਮੈਨੂੰ ਲੱਗਿਆ, ਜਦੋਂ ਮੈਂ ਵਰਿਡ ਸੀ ਕਿ ਯਾਰ ਮੈਂ ਇਹਦੇ ਨਾਲ ਪੰਗਾ ਕਿਉਂ ਲੈ ਲਿਆ। ਸੋ ਦੋਜ਼ ਡਾਰਕ ਟਾਈਮਸ ਆਲਸੋ ਹੈਡ ਅ ਸਿਲਵਰ ਲਾਈਨਿੰਗ, ਉਹਨਾਂ ਦੀ ਵੀ ਇੱਕ ਸਿਲਵਰ ਲਾਈਨਿੰਗ ਸੀ। ਉਹ ਸਿਲਵਰ ਲਾਈਨਿੰਗ ਕੀ ਸੀ, ਲੈਟਸ ਫਾਈਂਡ ਇਟ ਆਊਟ ਇਨ ਦ ਨੈਕਸਟ ਸਲਾਈਡ। ਸੋ ਇਹਦੇ 'ਚ ਆਪਾਂ ਤੀਸਰਾ ਜਿਹੜਾ ਕੁਐਸਚਨ ਆ ਉਹਨੂੰ ਵੀ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ, ਹਾਊ ਡਿਡ ਯੂ ਕੰਪਲੀਟ ਇਟ। ਸੋ ਉਸ ਤੋਂ ਪਹਿਲਾਂ ਬਟ ਦੋਜ਼ ਡਾਰਕ ਟਾਈਮਸ ਆਲਸੋ ਹੈਡ ਅ ਸਿਲਵਰ ਲਾਈਨਿੰਗ ਐਂਡ ਵਟ ਦ ਸਿਲਵਰ ਲਾਈਨਿੰਗ ਵਾਜ਼, ਉਹ ਸਿਲਵਰ ਲਾਈਨਿੰਗ ਕਿਹੜੀ ਸੀ, and it was that my father had been a lot good at the similar skill during his college days। ਤੇ ਸਿਲਵਰ ਲਾਈਨਿੰਗ ਕੀ ਸੀ, ਜਦੋਂ ਮੈਨੂੰ ਇਸ ਚੀਜ਼ ਦਾ ਪਤਾ ਲੱਗਿਆ ਕਿ ਮੇਰੇ ਫਾਦਰ ਕੋਲ ਵੀ ਇੱਕ ਸਿਮਿਲਰ ਸਕਿੱਲ ਹੈ ਤੇ ਉਹਨਾਂ ਨੇ ਵੀ ਆਪਦੇ ਕਾਲਜ ਡੇਜ਼ ਦੇ ਵਿੱਚ ਇਸ ਚੀਜ਼ ਦਾ ਜਾਂ ਇਸ ਕੰਪੀਟੀਸ਼ਨ ਦੇ ਵਿੱਚ ਹਿੱਸਾ ਲਿਆ ਸੀ। ਸੋ ਵਟ ਆਈ ਡਿਡ, ਸੋ ਆਈ ਅਪਰੋਚਡ ਹਿਮ ਫॉर ਹੈਲਪ, ਮੈਂ ਉਹਨਾਂ ਨੂੰ ਹੈਲਪ ਦੇ ਲਈ ਅਪਰੋਚ ਕੀਤਾ, ਹੈਲਪ ਦੇ ਲਈ ਮੈਂ ਉਹਨਾਂ ਦੇ ਕੋਲ ਗਿਆ। So he agreed to help me and my friend with our competition। ਅਸੀਂ ਉਹਨਾਂ ਕੋਲ ਜਾ ਕੇ ਜਦੋਂ ਗੱਲ ਕੀਤੀ ਉਹਨਾਂ ਨੇ ਐਗਰੀ ਕੀਤਾ ਮੇਰੀ ਤੇ ਮੇਰੇ ਮਿੱਤਰ ਦੀ ਹੈਲਪ ਕਰਨ ਦੇ ਲਈ ਸਾਡੇ ਕੰਪੀਟੀਸ਼ਨ ਦੇ ਵਿੱਚ। So we started off ਮਤਲਬ we started off with basic ਪੰਜਾਬੀ formations। ਉਹਨਾਂ ਨੇ ਸਾਨੂੰ basic ਪੰਜਾਬੀ formations ਦੱਸਣੀਆਂ ਸ਼ੁਰੂ ਕੀਤੀਆਂ। ਉਹਨਾਂ ਨੇ ਜੋ ਗੈਪ ਬਿਟਵੀਨ ਵਰਡਸ ਹੈ ਸਾਡਾ ਉਹ ਮੇਨਟੇਨ ਕਰਵਾਇਆ, ਵਰਡ ਲੈਂਥ ਕਿੰਨੀ ਹੋਣੀ ਚਾਹੀਦੀ ਆ ਉਹ ਉਹਨਾਂ ਨੇ ਸਾਨੂੰ ਦੱਸਿਆ ਐਂਡ ਸੋ ਔਨ। ਸੋ ਦੈਟ ਮੀਨਸ we started off with basic Punjabi formations, the gap between words, word length and so on। ਹੋਰ ਇਸ ਤਰੀਕੇ ਦੀਆਂ ਚੀਜ਼ਾਂ। Finally, at the end, eventually, after working on this skill round the clock, that is another idiom that I have used in my cue card, round the clock मतलब लगातार। Finally, after working on this skill continuously, after working on this skill round the clock, I was much confident about being a part of this competition। ਤੇ ਹੁਣ ਜਦੋਂ ਲਗਾਤਾਰ ਉਸ ਚੀਜ਼ ਦੀ ਅਸੀਂ ਪ੍ਰੈਕਟਿਸ ਕੀਤੀ, ਉਸ ਚੀਜ਼ ਤੇ ਅਸੀਂ ਪਰਫਾਰਮ ਕੀਤਾ ਤੇ ਉਸ ਤੋਂ ਬਾਅਦ ਮੇਰੇ ਅੰਦਰ ਜਿਹੜਾ ਕੌਨਫੀਡੈਂਸ ਹੈ ਉਹ ਬੂਸਟ ਹੋਣਾ ਸ਼ੁਰੂ ਹੋ ਗਿਆ। Then I felt confident for being a part of this competition। Let's move on to the next slide। ਸੋ ਇਹਦੇ ਵਿੱਚ ਆਪਾਂ ਕੁਐਸਚਨ ਵੀ ਕਵਰ ਕਰਾਂਗੇ, ਹਾਊ ਡਿਡ ਯੂ ਫੀਲ ਐਟ ਦੀ ਐਂਡ। ਸੋ ਸਟੋਰੀ ਨੂੰ ਅੱਗੇ ਕੰਟੀਨਿਊ ਕਰਦੇ ਹੋਏ, ਸੋ ਫਾਈਨਲੀ ਜਾਂ ਇਵੈਂਚੁਅਲੀ ਫਾਈਨਲੀ ਔਨ ਦ ਡੇ ਆਫ ਕੰਪੀਟੀਸ਼ਨ ਜਾਂ ਜਜਮੈਂਟ ਆਈ ਪਰਫਾਰਮਡ ਵਿਦ ਆਲ ਮਾਈ ਮਾਈਟ। ਇਹਦਾ ਮਤਲਬ ਹੁੰਦਾ ਜਿੰਨੀ ਵੀ ਮਤਲਬ ਮੇਰੇ ਵਿੱਚ ਐਨਰਜੀ ਸੀ ਮੈਂ ਉਸ ਐਨਰਜੀ ਦੇ ਨਾਲ ਪਰਫਾਰਮ ਕੀਤਾ। ਵਟ ਐਵਰ ਆਈ ਹੈਡ, ਆਲ ਮਾਈ ਮਾਈਟ ਮਤਲਬ ਵਟ ਐਵਰ ਐਨਰਜੀ ਆਈ ਹੈਡ। ਸੋ ਫਾਈਨਲੀ on the day of competition or judgment I performed with all my might। eventually ਦਾ ਮਤਲਬ ਹੁੰਦਾ at the end, all my efforts were paid off ਮਤਲਬ they gave its results। all my efforts were paid off when I came to know that I had won the competition and got first position। so at the end ਜਿੰਨੇ ਮੇਰੇ ਐਫਰਟ ਸੀ ਉਹ ਸਾਰੇ ਰੰਗ ਲੈ ਕੇ ਆਏ ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਮੈਂ ਉਹ ਕੰਪੀਟੀਸ਼ਨ ਜਿੱਤ ਲਿਆ by coming on to the first position। that was really a proud moment for me। ਉਹ ਸਮਾਂ ਮੇਰੇ ਲਈ ਬਹੁਤ ਪ੍ਰਾਊਡ ਵਾਲਾ ਸੀ because it was one of those things that I had never tried in the past। ਉਹ ਸਮਾਂ ਮੇਰੇ ਲਈ ਬਹੁਤ ਹੀ ਪ੍ਰਾਊਡ ਵਾਲਾ ਸੀ ਕਿਉਂਕਿ ਇਹ ਇੱਕ ਉਹ ਚੀਜ਼ ਸੀ ਜਿਹੜੀ ਮੈਂ ਪਾਸ ਦੇ ਵਿੱਚ ਕਦੇ ਨਹੀਂ ਸੀ ਕੀਤੀ and it was totally a fresh experience। it was a new experience। so for that achievement I even thanked my father who had been a supporting hand
to me throughout the journey. So that is the last line of our cue card. ਇਹਦੇ ਨਾਲ ਆਪਾਂ ਦਾ ਜਿਹੜਾ cue card ਆ ਉਹ ਖਤਮ ਕਰਾਂਗੇ. So AC cue card number 2, and I hope you will find these answers very helpful. And I would like you to know that these answers are completely and purely original, and they have not been copied from anywhere. So ਬੇਝਿਜਕ ਹੋ ਕੇ in answers ਨੂੰ ਆਪਣੇ exams ਦੇ ਵਿੱਚ use ਕਰੋ ਤੇ ਆਪਣੇ band score improve ਕਰੋ. And for more informative videos like this, ਸਾਡੇ ਨਾਲ ਜੁੜੇ ਰਹੋ. Happy learning. See you in the next video.